ਕੁਦਰਤ ਵੱਲੋਂ ਸਿਰਜੀ ਸ੍ਰਿਸ਼ਟੀ ਦਾ ਸਭ ਨੂੰ ਸਤਿਕਾਰ ਕਰਨਾ ਚਾਹੀਦਾ ਹੈ, ਜਿਸ ਤਰ੍ਹਾਂ ਕਿ ਸੰਤ, ਫਕੀਰੀ, ਬੰਦਗੀ ਕਰਨ ਵਾਲੇ ਮਹਾਂਪੁਰਸ਼ ਅਤੇ ਕਈ ਅਨੇਕ ਰੂਹਾਂ ਜਿਨ੍ਹਾਂ ਦੀ ਉਸ ਦਰਗਾਹ ਦੇ ਵਿੱਚ ਕੀਤੀ ਅਰਦਾਸ ਬੇਨਤੀ ਕਦੀ ਵਿਅਰਥ ਨਹੀਂ ਜਾਂਦੀ। ਉਸ ਸ੍ਰਿਸ਼ਟੀ ਅਨੁਸਾਰ ਮਰਦ ਅਤੇ ਔਰਤ ਦਾ ਜਨਮ ਹੁੰਦਾ ਹੈ, ਉੱਥੇ ਹੀ ਤੀਸਰਾ ਨਾ ਮਰਦ ਤੇ ਨਾ ਔਰਤ, ਜਿਸ ਨੂੰ ਕਿੰਨਰ, ਖੁਸਰਾ, ਮਹੰਤ ਅਤੇ ਆਪਣੀ ਭਾਸ਼ਾਵਾਂ ਵਿੱਚ ਕਈ ਨਾਮ ਦਿੱਤੇ ਨੇ। ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੈ ਕਿ ਜਿਸ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਹੋਵੇ, ਉਸ ਘਰ ਵਿੱਚ ਇੰਨਾ ਮਹੰਤਾ ਦਾ ਪੈਰ ਪੈ ਜਾਵੇ ਤਾਂ ਉਸ ਘਰ ਨੂੰ ਸੁਭਾਗਾ ਮੰਨਿਆ ਜਾਂਦਾ ਹੈ। ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਵਿਆਹ ਤੇ ਲੜਕੇ ਹੋਣ ਤੇ ਇੰਨਾ ਮਹੰਤਾ ਨੂੰ ਵਧਾਈ ਪੂਰੀ ਰੀਤੀ ਰਿਵਾਜ ਨਾਲ ਵਰਜਿਆ ਜਾਂਦਾ ਹੈ। ਕਈ ਸੰਤ ਮਹਾਤਮਾ ਦਾ ਕਹਿਣਾ ਹੈ ਕਿ ਇੰਨਾ ਮਹੰਤਾ ਤੋਂ ਅਰਦਾਸ ਬੇਨਤੀ ਕਰਵਾਈ ਦਰਗਾਹ ਵਿੱਚ ਸਿੱਧੀ ਹਰੀ ਹੁੰਦੀ ਹੈ, ਪਰ ਜੇ ਆਪਾਂ ਝਾਤ ਮਾਰੀਏ ਇਹਨਾਂ ਦੇ ਜੀਵਨ ਤੇ ਤਾਂ ਇਹਨਾਂ ਦਾ ਜੀਵਨ ਹਰ ਰੋਜ਼ ਪਲ ਪਲ ਦੁੱਖਾਂ ਵਿੱਚ ਗੁਜ਼ਰਦਾ ਹੈ। ਜਦੋਂ ਇਸ ਸੰਬੰਧੀ ਕਿੰਨਰ ਮਹੰਤ ਹੰਡਿਆਇਆ ਵੱਲੋਂ ਦੱਸਿਆ ਗਿਆ ਕਿ ਸਾਡੇ ਜੀਵਨ ਦਾ ਅੰਤ ਸਾਡੇ ਨਾਲ ਹੀ ਖਤਮ ਹੋ ਜਾਂਦਾ ਹੈ, ਸਾਨੂੰ ਹਰ ਰੋਜ਼ ਲੋਕਾਂ ਦੀਆਂ ਵਧਾਈਆਂ, ਖੁਸ਼ੀਆਂ ਮੰਗ ਕੇ ਆਪਣੀ ਰੋਜੀ ਰੋਟੀ ਕਮਾਉਣੀ ਪੈਂਦੀ ਹੈ ਤੇ ਆਪਣਾ ਗੁਜ਼ਾਰਾ ਕਰਨਾ ਪੈਂਦਾ ਹੈ, ਪਰ ਸਰਕਾਰ ਵੱਲੋਂ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਦਿੱਤੀ ਜਾਂਦੀ, ਜਿਸ ਕਰਕੇ ਸਾਡੇ ਭਾਈਚਾਰੇ ਵਿੱਚ ਇਸ ਗੱਲ ਦਾ ਬਹੁਤ ਰੋਸ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਵਧਾਈ ਮੰਗਣ ਲਈ ਅਲੱਗ ਅਲੱਗ ਏਰੀਏ ਮਿਲੇ ਹੁੰਦੇ ਨੇ, ਪਰ ਕਈ ਨਕਲੀ ਮਹੰਤ ਸਾਡੀ ਵਧਾਈ ਲੈ ਕੇ ਸਾਡੀ ਰੋਜੀ ਰੋਟੀ ਤੇ ਵੀ ਲੱਤ ਮਾਰਦੇ ਨੇ। ਸਾਡੇ ਵੱਲੋਂ ਲੋਕਾਂ ਨੂੰ ਅਪੀਲ ਹੈ ਕਿ ਏਰੀਏ ਦੇ ਹਿਸਾਬ ਨਾਲ ਮਹੰਤ ਪਤਾ ਕਰਕੇ ਵਧਾਈ ਦੇਣ, ਨਕਲੀ ਮਹੰਤ ਆਉਣ ਤੇ ਸਾਨੂੰ ਇਤਲਾਹ ਕੀਤਾ ਜਾਵੇ। ਹਾਂਜੀ, ਸਤਿ ਸ਼੍ਰੀ ਅਕਾਲ, ਰਾਧੇ ਰਾਧੇ ਸਭੀ ਵੀਰ ਭਾਈਆਂ ਨੂੰ ਮੇਰਾ, ਜੈ ਹਿੰਦ ਜੈ ਭਾਰਤ। ਮੇਰੀ ਇਹੀ ਗੁਜ਼ਾਰਿਸ਼ ਹੈ ਸਾਰੇ ਵੀਰ ਭਾਈਆਂ ਤੋਂ, ਜਿਹੜੀਆਂ ਬੀਬੀਆਂ ਤੋਂ, ਜਿਹੜੇ ਘਰਾਂ 'ਚ ਰਹਿੰਦੀਆਂ, ਪੱਤੀ ਰੋਡ, ਨਾਈ ਰੋਡ, ਬਾਜਾ ਖਾਨਾ ਰੋਡ, ਛੋਟਾ ਬਾਈਕੜ, ਵੱਡਾ ਬਾਈਕੜ, ਕਿਲਾ, ਉਹਨਾਂ ਦੀਆਂ ਬੀਬੀਆਂ ਤੋਂ ਮੇਰੀ ਇਹੀ ਗੁਜ਼ਾਰਿਸ਼ ਹੈ, ਅਗਰ ਕੋਈ ਮੇਰੇ ਬਿਨਾਂ ਕੋਈ ਵੀ ਮੰਤ ਆਉਂਦਾ ਹੈ ਜਾਂ ਤੁਹਾਨੂੰ ਗੁੰਮਰਾਹ ਕਰਦਾ ਹੈ ਤਾਂ ਉਹਨਾਂ ਤੋਂ ਥੋੜ੍ਹਾ ਸਾਵਧਾਨ ਜੀ, ਹੈ ਨਾ, ਆਪਣੇ ਘਰਾਂ ਨੂੰ ਬਚਾ ਕੇ ਰੱਖੋ। ਅਗਰ ਮੈਂ ਆਉਂਦੀ ਹਾਂ ਤਾਂ ਜਮ ਜਮ ਇੱਜ਼ਤ ਕਰੋ, ਪਿਆਰ ਕਰੋ, ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਬਹੁਤ ਲਾਈਕ ਕਰਦੀ ਹਾਂ, ਮੈਂ ਵੀ ਜਜਮਾਨ ਦੇ ਨਾਲ ਹੀ ਹਾਂ, ਜੋ ਕੁਛ ਵੀ ਹੈ ਮੈਂ ਜਜਮਾਨ ਦੇ ਨਾਲ ਹੀ ਹਾਂ, ਠੀਕ ਹੈ ਜੀ। ਦਾਦਾ ਤੁਹਾਡੇ ਬੱਚਿਆਂ ਨੂੰ ਰਾਜ਼ੀ ਰੱਖੇ, ਤੁਹਾਨੂੰ ਤੰਦਰੁਸਤੀ ਬਖਸ਼ੇ, ਬਸ ਮੇਰਾ ਇਹੀ ਕਹਿਣਾ ਸੀ। ਬਾਬਾ ਜੀ, ਫਰਜ਼ੀ ਮਹੰਤ ਆਉਂਦੇ ਨੇ ਜੇ ਤੁਹਾਡੇ ਨਾਲ ਕਨੈਕਟ ਕਰਨ, ਜਿਨ੍ਹਾਂ ਘਰ ਚਾਹੁੰਦੇ ਤੁਸੀਂ ਆਪਣਾ ਨੰਬਰ ਦੱਸੋ। ਉਹਨਾਂ ਦੇ ਲਈ ਤਾਂ ਇਹੀ ਗੱਲ ਹੈ ਨਾ, ਉਹਨਾਂ ਦੇ ਲਈ ਤਾਂ ਕਹਿਣਾ ਚਾਹੁੰਦੇ ਕਿ ਅਗਰ ਕੋਈ ਮੇਰੇ ਬਿਨਾਂ ਕੋਈ ਆਉਂਦਾ ਹੈ, ਤੁਹਾਨੂੰ ਲਾਲਚ ਦਿੰਦਾ ਹੈ ਕਿ ਕਿਰਨਾ ਇੱਦਾਂ ਆ, ਕਿਰਨਾ ਉੱਦਾਂ ਆ, ਬਿਮਾਰ ਹੋ ਗਈ ਆ, ਉਹ ਹੋ ਗਈ ਆ, ਇਹ ਹੋ ਗਈ, ਤਾਂ ਉਹਨਾਂ ਦੇ ਗੱਲਾਂ 'ਚ ਨਾ ਆਓ, ਅਗਲੇ ਨਾਲ ਗੱਲ ਕਰੋ, ਬੇਈਮਾਨੀ ਖੁਸਰਿਆਂ ਦੇ ਨਾਲ ਗੱਲ ਕਰੋ, ਬੇਈਮਾਨ ਮਹੰਤਾਂ ਦੇ ਨਾਲ ਗੱਲ, ਮੇਰੇ ਨਾਲ ਗੱਲ ਕਰੋ, ਤਾਂ ਮੇਰੇ ਨਾਲ ਗੱਲਬਾਤ ਕਰਕੇ ਅਤੇ ਫਿਰ ਮੈਨੂੰ ਪਤਾ ਦਿਓ ਕਿ ਹਾਂ ਸਾਡੇ ਆਏ ਸੀ ਜਾਂ ਨਹੀਂ ਆਏ। ਪਹਿਲੀ ਗੱਲ ਤਾਂ ਆਉਂਦੇ ਨਹੀਂ ਕੋਈ ਵੀ, ਬਸ ਸਾਡਾ ਤਾਂ ਇੰਨਾ ਕਹਿਣ ਦਾ ਮਤਲਬ ਇਹ ਹੈ ਕਿ ਬਸ ਥੋੜ੍ਹਾ ਸਾਵਧਾਨ ਰਹੋ। ਤੁਹਾਡਾ ਨੰਬਰ ਕੀ ਬਾਬਾ ਜੀ? ਮੇਰਾ ਨੰਬਰ 62-84-11-34-35, ਕਿਰਨਾ ਮਹੰਤ, ਪਿੰਡ ਹੰਡਿਆਇਆ, ਗਲੀ ਨੰਬਰ 4। ਠੀਕ ਹੈ।